Hello students, welcome back to my channel. It's Amrit and you're watching my channel Amrit Sra IELTS. It's a totally new cue card which is recently asked by the examiners in the IELTS test. Okay, so it's the cue card is describe a meeting in which you were a speaker. ਆਪਾਂ ਉਹ ਵਾਲੀ ਮੀਟਿੰਗ ਨੂੰ ਡਿਸਕ੍ਰਾਈਬ ਕਰਨਾ ਹੈ ਜਿੱਥੇ ਤੁਸੀਂ ਇੱਕ ਸਪੀਕਰ ਦੀ ਤਰ੍ਹਾਂ ਪਰਫਾਰਮ ਕੀਤਾ ਸੀਗਾ ਓਕੇ ਸੋ ਇਟਸ ਅ ਟੋਟਲੀ ਨਿਊ ਕਿਊ ਕਾਰਡ ਸੋ ਜਿੰਨੇ ਵੀ ਨਿਊ ਕਿਊ ਕਾਰਡਸ ਆ ਉਹਨਾਂ ਸਾਰਿਆਂ ਦੀਆਂ ਵੀਡੀਓਜ਼ ਵਿਦ ਪ੍ਰੋਪਰ ਐਕਸਪਲੇਨੇਸ਼ਨ ਐਂਡ ਵਿਦ 8 ਬੈਂਡ ਆਫ ਵੋਕੈਬਲਰੀ ਹੈ ਜਿਹੜੀ ਮੈਂ ਅਪਲੋਡ ਕਰੂੰਗੀ ਸੋ ਸਟੂਡੈਂਟਸ ਜਿਹੜੇ ਨਿਊ ਸਟੂਡੈਂਟਸ ਆ ਚੈਨਲ ਦੇ ਉੱਤੇ ਉਹ ਪਲੀਜ਼ ਫਸਟ ਡੂ ਸਬਸਕ੍ਰਾਈਬ ਮਾਈ ਚੈਨਲ ਤਾਂ ਕਿ ਤੁਹਾਨੂੰ ਜਿੰਨੀਆਂ ਵੀ ਨਿਊ ਅਪਡੇਟਸ ਆ ਆਇਲਸ ਦੀਆਂ ਐਂਡ ਨਿਊ ਕਿਊ ਕਾਰਡਸ ਦੀ ਐਕਸਪਲੇਨੇਸ਼ਨ ਦੇ ਨਾਲ ਜਾਂ ਫਿਰ ਜਿੰਨੇ ਵੀ ਹੋਰ ਮੋਡਿਊਲਸ ਆ ਉਹਨਾਂ ਦੀਆਂ ਬੈਸਟ ਵੀਡੀਓਜ਼ ਆ ਮਿਲ ਸਕਣ ਸੋ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ ਐਂਡ ਸੋ ਲੈਟਸ ਸਟਾਰਟ ਦਿਸ cue card. Okay, describe a meeting in which you were as a speaker. What were the cue points? Cue points ਕਿਹੜੇ ਹੋਣਗੇ ਇਹਦੇ when it was ਉਹ meeting ਆ ਜਿਹੜੀ ਕਦੋਂ ਸੀਗੀ and where what type of meeting it was ਕਿਸ type ਦੀ meeting ਸੀਗੀ where it was ਕਿੱਥੇ ਸੀਗੀ ਮੀਟਿੰਗ ਐਂਡ ਹਾਊ ਯੂ ਫੈਲਟ ਅਬਾਊਟ ਇਟ ਓਕੇ ਜਦੋਂ ਤੁਸੀਂ ਮੀਟਿੰਗ ਦੇ ਵਿੱਚ ਆਪਣੇ ਵਿਊਜ਼ ਆ ਜਿਹੜੇ ਦਿੱਤੇ ਸੀਗੇ ਐਜ਼ ਅ ਸਪੀਕਰ ਪਰਫਾਰਮ ਕੀਤਾ ਸੀ ਉਸ ਤੋਂ ਬਾਅਦ ਵਿੱਚ ਤੁਸੀਂ ਕਿੱਦਾਂ ਦਾ ਫੀਲ ਕੀਤਾ ਸੀ okay, let's talk about the introduction first. Well, I have been invited to numerous meetings, but in very few have I had an opportunity to present my views as a speaker. ਉਹ ਕਹਿੰਦਾ ਵੈਲ ਮੈਨੂੰ ਬਹੁਤ ਸਾਰੀਆਂ ਮੀਟਿੰਗਸ ਦੇ ਵਿੱਚ ਇਨਵਾਈਟ ਕੀਤਾ ਜਾਂਦਾ ਹੈ ਬਟ ਬਹੁਤ ਹੀ ਫਿਊ ਮੀਟਿੰਗਸ ਹੁੰਦੀਆਂ ਹੈ ਜਿਨ੍ਹਾਂ ਵਿੱਚ ਮੈਨੂੰ ਆਪਦੇ ਵਿਊਜ਼ ਆ ਜਿਹੜੇ ਪ੍ਰੈਜ਼ੈਂਟ ਕਰਨ ਦੀ ਓਪਰਚੁਨਿਟੀ ਮਿਲਦੀ ਹੈ ਐਜ਼ ਅ ਸਪੀਕਰ So I would take this opportunity to talk about one such meeting in which I was a speaker. So ਮੈਨੂੰ ਇਹ opportunity ਮਿਲੀ ਹੈ ਕਿ ਮੈਂ ਉਸ ਸੱਚ ਮੀਟਿੰਗ ਉਹ ਵਾਲੀ ਮੀਟਿੰਗ ਦੇ ਬਾਰੇ ਵਿੱਚ ਗੱਲ ਕਰਾਂ ਜਦੋਂ ਮੈਂ ਸਪੀਕਰ ਦੀ ਤਰ੍ਹਾਂ ਪਰਫਾਰਮ ਕੀਤਾ ਸੀ okay I still remember when I was in 6th grade ਮੈਨੂੰ ਪੂਰਾ ਚੰਗੀ ਤਰ੍ਹਾਂ ਯਾਦ ਆ ਕਿ ਮੈਂ ਜਦੋਂ 6th grade ਦੇ ਵਿੱਚ ਸੀਗਾ I participated in this meeting which was organized by the school management ਮੈਂ ਪਾਰਟਿਸਿਪੇਟ ਕੀਤਾ ਸੀ ਉਸ ਮੀਟਿੰਗ ਦੇ ਵਿੱਚ ਜਿਹੜੀ ਮੇਰੇ ਸਕੂਲ ਦੀ ਮੈਨੇਜਮੈਂਟ ਦੇ ਦੁਆਰਾ ਆਰਗੇਨਾਈਜ਼ ਕੀਤੀ ਗਈ ਸੀ and this was something very nice about my school as it used to organize an annual meeting in which the staff that is the school management and the heads of the 6th class onwards used to take part ਉਹ ਕਹਿੰਦਾ ਇੱਕ ਬਹੁਤ ਹੀ ਅੱਛੀ ਚੀਜ਼ ਸੀਗੀ ਮੇਰੇ ਸਕੂਲ ਦੇ ਬਾਰੇ ਵਿੱਚ ਜਿਹੜੇ ਕਿ ਉਹ ਹਰੇਕ ਸਾਲ ਆ ਜਿਹੜੀ ਐਨੂਅਲ ਮੀਟਿੰਗ ਆਰਗੇਨਾਈਜ਼ ਕਰਦੇ ਸੀ ਜਿਹਦੇ ਵਿੱਚ ਸਟਾਫ ਆ ਜਿਹੜਾ ਸਕੂਲ ਦੇ ਸਾਰੇ ਹੈਡਸ 6th ਕਲਾਸ ਦੇ ਹੈਡਸ ਉਹ ਸਾਰੇ ਜਿਹੜੇ ਆ ਬੱਚੇ ਵੀ ਸਟੂਡੈਂਟਸ ਵੀ ਟੇਕ ਪਾਰਟ ਕਰਦੇ ਸੀਗੇ ਓਕੇ ਸਾਰੇ ਆ ਜਿਹੜੇ ਪਾਰਟ ਲੈਂਦੇ ਸੀ ਓਕੇ ਇਹਦੇ ਵਿੱਚ ਕੀ ਆਪਾਂ ਦੱਸਤਾ ਕਿ ਵਨ ਇਟ ਵਾਜ਼ ਦਾ ਆਨਸਰ ਹੋ ਗਿਆ ਆਪਣੇ ਕਿਊ ਪੁਆਇੰਟ ਦਾ ਓਕੇ ਸੋ ਨੈਕਸਟ ਇਜ਼ ਇਟ ਵਾਜ਼ ਅ ਵੇ ਟੂ ਡਿਵੈਲਪ ਦੀ ਕਮਿਊਨੀਕੇਸ਼ਨ ਬਿਟਵੀਨ ਦੀ ਮੈਨੇਜਮੈਂਟ ਐਂਡ ਦੀ ਸਟੂਡੈਂਟ ਐਟ ਦੀ ਸੇਮ ਟਾਈਮ ਟੇਕ ਦੇਅਰ ਫੀਡਬੈਕ ਇਹ ਇੱਕ ਵੇ ਸੀਗਾ ਇੱਕ ਤਰੀਕਾ ਸੀਗਾ ਜਿਹਦੇ ਵਿੱਚ ਇੱਕ ਕਮਿਊਨੀਕੇਸ਼ਨ ਡਿਵੈਲਪ ਕੀਤੀ ਜਾਂਦੀ ਸੀਗੀ ਮੈਨੇਜਮੈਂਟ ਅਤੇ ਸਟੂਡੈਂਟਸ ਦੇ ਵਿਚਕਾਰ ਐਂਡ ਐਟ ਦੀ ਸੇਮ ਟਾਈਮ ਉਸੇ ਟਾਈਮ ਉਹਨਾਂ ਤੋਂ ਫੀਡਬੈਕ ਵੀ ਲੈ ਲਈ ਜਾਂਦੀ ਸੀਗੀ ਓਕੇ and there were approximately 80 members in this meeting and everyone was presenting and sharing their views ਉੱਥੇ ਅਪਰੋਕਸੀਮੇਟਲੀ 80 ਮੈਂਬਰਸ ਮੀਟਿੰਗ ਦੇ ਵਿੱਚ ਹੁੰਦੇ ਸੀਗੇ ਐਂਡ ਹਰੇਕ ਆ ਜਿਹੜਾ ਆਪਦੇ ਵਿਊਜ਼ ਆ ਜਿਹੜੇ ਸ਼ੇਅਰ ਕਰਦਾ ਸੀ ਐਂਡ ਐਵਰੀਵਨ ਵਾਜ਼ ਲਿਸਨਿੰਗ ਪੇਸ਼ੈਂਟਲੀ ਐਜ਼ ਵੈਲ ਅਤੇ ਹਰ ਇੱਕ ਜਿਹੜਾ ਬੰਦਾ ਉੱਥੇ ਜਿੰਨੇ ਵੀ ਪਰਸਨਸ ਬੈਠੇ ਹੁੰਦੇ ਸੀਗੇ ਉਹ ਬਹੁਤ ਹੀ ਪੇਸ਼ੈਂਟਲੀ ਆ ਜਿਹੜੇ ਆ ਲਿਸਨਿੰਗ ਕਰਦੇ ਸੀਗੇ ਸਾਰਿਆਂ ਨੂੰ ਓਕੇ the next and I still remember ਮੈਨੂੰ ਅੱਛੀ ਤਰ੍ਹਾਂ ਯਾਦ ਆ it was the time to present my views ਕਿ ਜਦੋਂ ਮੈਂ ਇਹ ਟਾਈਮ ਸੀਗਾ ਕਿ ਮੈਂ ਆਪਦੇ ਵਿਊਜ਼ ਨੂੰ ਪ੍ਰੈਜ਼ੈਂਟ ਕੀਤਾ ਸੀ I was kind of nervous ਮੈਂ ਉਸ ਟਾਈਮ 'ਤੇ ਬਹੁਤ ਨਰਵਸ ਸੀਗਾ ਬਟ when I started delivering my views ਜਦੋਂ ਮੈਂ ਆਪਦੇ ਵਿਊਜ਼ ਆ ਜਿਹੜੇ ਡਿਲੀਵਰ ਕਰਨੇ ਸਟਾਰਟ ਕੀਤੇ everyone was listening to me very curiosity and it helped me to develop confidence during the speech ਜਦੋਂ ਮੈਂ ਆਪਦੀ ਵਿਊਜ਼ ਆ ਜਿਹੜੇ ਡਿਲੀਵਰ ਕਰਨੇ ਸਟਾਰਟ ਕੀਤੇ ਸੀ ਕਿ ਉਹਨੇ ਦੇਖਿਆ ਕਿ ਹਰੇਕ ਪਰਸਨ ਆ ਜਿਹੜਾ ਮੀਟਿੰਗ ਦੇ ਵਿੱਚ ਉਹ ਹਰੇਕ ਕੋਈ ਆ ਉਹਨੂੰ ਬਹੁਤ ਹੀ ਕਿਊਰੀਓਸਿਟੀ ਦੇ ਨਾਲ ਸੁਣ ਰਿਹਾ ਸੀਗਾ ਜਿਹਦੇ ਨਾਲ ਕੀ ਉਹਦਾ ਕੌਨਫੀਡੈਂਸ ਬੂਸਟ ਹੋਇਆ ਕੌਨਫੀਡੈਂਸ ਡਿਵੈਲਪ ਹੋ ਗਿਆ ਉਹਦਾ ਸਪੀਚ ਦੇ ਡਿਊਰਿੰਗ and I advised the management to introduce sports at school ਮੈਂ ਮੈਨੇਜਮੈਂਟ ਨੂੰ ਐਡਵਾਈਸ ਵੀ ਦਿੱਤੀ ਕਿ ਉਹ ਸਪੋਰਟਸ ਆ ਜਿਹੜੀਆਂ ਇੰਟਰੋਡਿਊਸ ਕਰਨ ਸਕੂਲ ਦੇ ਵਿੱਚ ਸੋ
आई होप यू अंडरस्टैंड दी क्यू कार्ड। अगर किसी ਨੂੰ ਵੀ ਕੋਈ ਕਿਸੇ ਵੀ ਟਾਈਪ ਦੀ ਪ੍ਰੋਬਲਮ ਹੁੰਦੀ ਹੈ ਤਾਂ ਸੋ ਲੈਟ ਮੀ ਨੋ ਇਨ ਦੀ ਕਮੈਂਟ ਬਾਕਸ, ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸੋ। ਐਂਡ ਅਗਰ ਕੋਈ ਹੋਰ ਕਿਊ ਕਾਰਡ ਵਿਦ ਪ੍ਰੋਪਰ ਐਕਸਪਲੇਨੇਸ਼ਨ ਚਾਹੁੰਦਾ ਤਾਂ ਤੁਸੀਂ ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਆ, ਮੈਂ ਉਹਦੀ ਵੀ ਤੁਹਾਨੂੰ ਐਕਸਪਲੇਨੇਸ਼ਨ ਦੇ ਨਾਲ ਵੀਡੀਓ ਜਿਹੜੀ ਪ੍ਰੋਵਾਈਡ ਕਰ ਦੂੰਗੀ। ਓਕੇ, ਫॉर ਅਪਕਮਿੰਗ ਨਿਊ ਕਿਊ ਕਾਰਡਸ ਪਲੀਜ਼ ਡੂ ਸਬਸਕ੍ਰਾਈਬ ਮਾਈ ਚੈਨਲ। ਹੁਣੇ ਸਬਸਕ੍ਰਾਈਬ ਕਰ ਦਿਓ ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿ ਨਵੇਂ ਨਵੇਂ ਜਿੰਨੇ ਵੀ ਨਿਊ ਕਿਊ ਕਾਰਡਸ ਆ ਰਹੇ ਆ ਐਂਡ ਜਿਹੜੀ ਨਵੀਂ PDF ਆ ਰਹੀ ਹੈ ਉਹ ਸਾਰਿਆਂ ਦੀ ਤੁਹਾਨੂੰ ਪ੍ਰੋਪਰ ਐਕਸਪਲੇਨੇਸ਼ਨ ਪੂਰੀ 8 ਬੈਂਡ ਦੀ ਵੋਕੈਬਲਰੀ ਵਾਲੀ ਵੀਡੀਓ ਆ ਜਿਹੜੀ ਉਹ ਮਿਲ ਸਕੇ। ਓਕੇ, ਥੈਂਕ ਯੂ ਸਟੂਡੈਂਟਸ। ਐਂਡ one thing more, speaking individual sessions ਆ ਜਿਹੜੇ ਅਵੇਲੇਬਲ ਆ, ਜਿਸ ਵੀ ਕਿ ਬੱਚੇ ਨੇ ਸਪੀਕਿੰਗ ਦੀ ਕੋਈ ਵੀ ਕਲਾਸ ਲੈਣੀ ਆ ਸੋ ਮੈਨੂੰ WhatsApp 'ਤੇ ਮੈਸੇਜ ਕਰ ਸਕਦਾ ਹੈ। ਓਕੇ, ਥੈਂਕ ਯੂ ਵੈਰੀ ਮਚ।